ਰਹਿਣ ਚਰਨਾਈ, ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਪੂਛ ਕਰਨਾ ਪੂਛ ਰਹਿਣ ਚਰਨਾ, ਆਦਿ ਅੰਗਾਂ ਨੂੰ
Thank you.
Oh.
Thank you.
राजना कोई
ਸ਼ਬਦ ਦੇਹ ਸਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੰਗਤ ਸਾਰੇ ਸੰਗਤ ਲਿਖੇ ਅਸੀਸੜੀਆਂ ਦੀ ਇਹ ਬੇਨਤੀ ਕਰੀ ਕਰੋ ਸਿਸੜੀ ਹੋਈ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਦੇ ਨੇ ਅਤੇ ਪਿੱਛੇ ਕਰਵਾ ਦੇ ਪਾਣ ਨੂੰ ਬਾਰ ਬਖਸ਼ਿਤ ਆਓ ਇੱਕ ਸ਼ਬਦ ਦੇਹ ਸਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੁਣੇ Thank you.
ਮਹਿਮਾ ਜੀ ਕਰਕੇ ਕਰਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਤੋਂ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਰਾਸ ਬਖਸ਼ਣਾ, ਜੰਮਣ ਮਰਦਿਆਂ ਦੁੱਖਾਂ ਤੋਂ ਛੁਟਕਾਰਾ ਕਰਨਾ, ਪਰਿਵਾਰ ਨੂੰ ਸੰਗਤਾਂ ਨੂੰ ਧਾਣਾ ਬਦਲਣ ਦੇ ਵੱਲ ਬਖਸ਼ੇ, ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਅਤਿਫਾਰ ਪਿਆਰ ਨਾਮ ਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ਣਾ, ਬੱਚਿਆਂ ਦੇ ਸੀਸ ਤੇ ਮਿਹਰ ਅੰਤਰਿਆ ਹੱਥ ਰੱਖਣਾ, ਸੱਚੇ ਪਾਤਸ਼ਾਹ ਜੀ ਦਾਈਆਂ ਸੰਗਤਾਂ ਦੇ ਤਿਲ ਪ੍ਰਗਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਸਭੇ ਕਰਦੇ ਆਪਣੇ ਧਰਮ ਧਰਮ ਨਾਮ ਦਾਨ ਸਿੱਖੀ ਸਿਰਕ ਭਰੋਸਾ ਬਖਸ਼ਣਾ, ਪਰਿਵਾਰਾਂ ਵਿੱਚ ਸਭ ਰੱਖਣੀ ਆਪ ਜੀ ਦੇ ਸਿਰ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਕੌਰ, ਪੁੱਤਰੀ ਸਰਦਾਰ ਬਲਵੰਤ ਸਿੰਘ, ਪਿੰਡ ਗਡਾਣੀ, ਜੋ ਕਿ ਪਿਛਲੇ ਦਿਨੀ ਮੇਰੇ ਡੈਡੀ ਜੀ 11 ਦਸੰਬਰ ਨੂੰ ਉਹਨਾਂ ਦੀ ਮੌਤ ਹੋ ਗਈ 2016 ਵਿੱਚ। ਉਹਨਾਂ ਦੀ ਮੌਤ ਤੋਂ ਬਾਅਦ ਮੇਰੇ 3 ਭਰਾਵਾਂ ਨੇ, 2 ਭੈਣਾਂ, ਬਲਜੀਤ ਕੌਰ, ਰਣਜੀਤ ਕੌਰ, ਉਹਨਾਂ ਦੇ ਹਸਬੈਂਡ ਜੋਗਿੰਦਰ ਸਿੰਘ, ਕੁਲਵਿੰਦਰ ਸਿੰਘ ਨੇ ਬੜੀ ਬੇਰਹਿਮੀ ਨਾਲ ਮੇਰੀ ਮਾਤਾ ਨੂੰ ਚਿੰਦੇ ਲਾ ਕੇ ਘਰੋਂ ਕੱਢਿਆ ਅਤੇ ਧੱਕੇ ਮਾਰੇ। 9 ਬਲਵਿੰਦਰ ਕੌਰ ਨੇ ਜਲੰਧਰ ਤੋਂ ਆਪਣੇ ਘਰ ਰਾਤ ਨੂੰ 11 ਵਜੇ ਬਾਰਿਸ਼ ਦੇ ਵਿੱਚ ਘਰੋਂ ਕੱਢਿਆ ਬੜੀ ਬੇਰਹਿਮੀ ਨਾਲ, ਜੋ ਕਿ ਗਮ ਨਾਲ ਧੱਕੇ ਖਾਂਦੀ ਮੇਰੀ ਮਾਂ ਮੇਰੇ ਤੱਕ ਪਹੁੰਚੀ ਅਤੇ ਇੱਥੇ ਆ ਕੇ ਉਹਨਾਂ ਦੀ ਡੈੱਥ ਹੋ ਗਈ ਮੇਰੇ ਘਰ। ਹੋਸਪਿਟਲ ਜਾਣ ਦੇ ਬਾਵਜੂਦ 2 ਘੰਟੇ ਬਾਅਦ ਉਹਨਾਂ ਦੀ ਡੈੱਥ ਹੋ ਗਈ ਬੜੀ ਬੇਰਹਿਮੀ ਨਾਲ। ਇਹ ਪੁੱਤਰਾਂ ਨੂੰ ਮਾਰਨ ਵਾਲੇ ਲੋਕ, ਧੀਆਂ ਨੂੰ ਮਾਰਨ ਵਾਲੇ ਲੋਕੋ, ਤੁਹਾਨੂੰ ਇਹ ਮੈਸੇਜ ਹੈ, ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ, ਤਾਂ ਕਿ ਪੁੱਤਰ ਇੱਦਾਂ ਬੇਰਹਿਮੀ ਨਾਲ ਨਾ ਮਾਂ ਪਿਓ ਨੂੰ ਰੋਲਣ, ਜੋ ਕਿ ਮੇਰੀ ਮਾਂ ਨਾਲ ਇਹਨਾਂ ਨੇ ਬੇਰਹਿਮੀ ਕੀਤੀ, ਹੁਣ ਧੱਕੇ ਖਾ ਕੇ ਮਰਨ ਵਾਸਤੇ ਮਜਬੂਰ ਕੀਤਾ। ਇਹੀ ਮੈਸੇਜ ਆ, ਇਹੋ ਜਿਹੇ ਲੋਕਾਂ ਨੂੰ ਦੂਰੋਂ ਹੀ ਫਟਕਾਰਾਂ ਪਾਓ, ਛੱਡ ਦਿਓ। ਇਹ ਝੂਠੀਆਂ ਜਿਹੜੀਆਂ ਜੈਲਦਾਰੀਆਂ ਕਰਦੇ ਨੇ, ਛੱਡ ਦਿਓ। ਮਾਂ ਨੂੰ ਤਾਂ ਧੱਕੇ ਮਾਰੇ ਬਹੁਤੇ ਅਮਰੀਕਾ ਵਾਲਿਆਂ ਨੇ, ਇੱਦਾਂ ਦਾ ਅੱਜ ਤੱਕ ਕਿਤੇ ਨਹੀਂ ਹੋਇਆ। ਵਾਹਿਗੁਰੂ ਆਪ ਹੀ ਬੈਠਾ ਆਪੇ ਇਨਸਾਫ ਕਰੇ ਸੱਚੇ ਪਾਤਸ਼ਾਹ, ਬਾਕੀ ਵਾਹਿਗੁਰੂ ਆਪ ਜਾਣਦਾ। ਮਾਤਾ ਬਲਵੀਰ ਕੌਰ ਗਡਾਣੀ ਤੋਂ ਸਨ ਮੇਰੇ ਮੰਮੀ ਜੀ। ਮਾਤਾ ਬਲਵੀਰ ਕੌਰ ਜੋ ਪਿੰਡ ਗਡਾਣੀ ਦੇ ਰਹਿਣ ਵਾਲੇ ਸਨ, ਡਾਕਖਾਨਾ ਢਲਵਾਂ, ਡਿਸਟ੍ਰਿਕਟ ਕਪੂਰਥਲਾ। 3 ਪੁੱਤਰ ਸਨ, ਤਿੰਨਾਂ ਨੇ ਘਰੋਂ ਕਢਾਈ ਮਾਂ ਨੂੰ। ਜਵਾਈ ਕੱਢਣ ਵਾਲੇ ਜੋਗਿੰਦਰ ਸਿੰਘ, ਕੁਲਵਿੰਦਰ ਸਿੰਘ, ਨਡਾਲੇ ਦੇ ਰਹਿਣ ਵਾਲੇ ਦੋਨੋਂ ਹੀ। ਇੱਥੇ ਸਾਰੀ ਦੁਨੀਆਂ ਨੇ ਵੇਖਿਆ ਕਿ ਉਹਨਾਂ ਨੇ ਕਿੱਡੀ ਬੇਰਹਿਮੀ ਨਾਲ ਮਾਂ ਨੂੰ ਰੋਡ ਤੇ ਪਾਈ।